सत श्री अकाल जी, मैं हाँ तुहाडे नाल प्रदीप अडोल। लाइफ अपडेट चैनल देख रहे सारे दर्शकों लिए मैं एक अज सरप्राइज़ लेके आई हाँ, तुहाडे लिए ही नहीं बल्कि मेरे नाल जिहड़ी को एंकर है जैसमीन, उहदे लिए भी सरप्राइज़ है। हाय प्रदीप, किवें हो? वधिया, तुसीं दसो? मैं भी वधिया, ते मैं उम्मीद करदी हाँ कि जिहड़े साडे दर्शक सानू देख रहे ने उह भी अपने घरां च खुश ने ते तंदुरुस्त ने। अच्छा प्रदीप, मैनू अज का माहौल देख के लग रहा है कि असी कोई पिंड वर्गे किसी इलाके च आए हुए हैं जी, ते मैं मोस्टली शहर च रही हाँ, शहर च ही मैं पली हाँ। मैनू इत्थे दे माहौल बारे ज़्यादा कुछ पता नहीं है, अपने ट्रेडिशंस बारे भी नहीं पता है, ते तुसी ओदे बारे सानू कुछ दस सकते हो? जी बिल्कुल। तो अज जी असी तुहानू दिखाण जा रहे हैं कि दिवाली का जिहड़ा त्यौहार आ रहा है, दिवाली का त्यौहार खुशियां ते खेड़े लेके हर घर जरूर आउंदा है, पर इस दे विच जिहड़ी आ रात दे समय दीवे बाले जांदे आ, असी अज उहदे बारे गल करांगे। अच्छा, दिवाली तो मैनू ये गल याद आई, असी अक्सर मार्केट्स दे विच देखते हैं स्टॉल्स दे विच दीवे लगे हुंदे ने, है ना, या लाइट्स हुंदियां ने, आम तौर ते असी घरां नू इन्हां चीज़ां नाल सजाने आ, राइट? ते ये चीज़ां किवें बनदियां ने या इन्हां दी बनतर किवें आ, की सारा प्रोसेस हुंदा, तुसीं उहदे बारे थोड़ी जानकारी सानू दे सकदे हो साडे दर्शकां नू? जी बिल्कुल। ते अज इस जानकारी नू देण लई तुहानू ते अपने दर्शकां नू लै के आई आ मैं इक। सो फाइनली अज असी अपनी डेस्टिनेशन ते पहुँच चुके हैं, ते प्रदीप मैनू अपना आला दुआला देख के बहुत एक्साइटमेंट हो रही है, मतलब इनू देख के तुहाडे मन च की विचार आ रहे हैं, तुसी की कहना चाहोगे? मेरे विचार भी यही ने कि जिवें पता है कि साडा पंजाबी सभ्याचार है जिहड़ा वो अलोप हुंदा जा रहा है, पर किते ना किते सानू अज भी जिहड़ा जिंदा मिल रहा है, जिवें तुसी देख सकदे हो कि साडे पिछे मिट्टी दे भांडे बने हुए ने, पर इन्हां कलाकारां नू एक कलाकार अपनी कलाकृति नू किवें उजागर करदे ने, किवें अग्गे लैके आंदे ने, अज आपां इन्हां बारे ही जाणदे हां। ते जिवें हुण तुसी इह है कि भांडे बनाउण दा काम करदे हो, हां जी हां जी, इह तुसी कदों तों करदे हो? इह तां पैतृक धंधा जी, हमारे बाप दादा सब यही काम करते थे पहले। ओके, और अब हमारे बच्चे नहीं करते हैं जी, इसमें इनकम नहीं है, मेहनत ज़्यादा है और इनकम कम है, तो हमारे दादाजी भी करते थे, हमारे पिताजी भी करते थे, हम भी यही करते हैं, हम तो शुरू से ही जी। ते तो हानू ये शौक पे ऐसी ये काम करन दा या फिर ओना दो वजों की साडे जेड़े दादे पड़दादे करदे सी ता सी ओही रीत लेके चलनी है? शौक नहीं जी, तो हमारा पैतृक धंधा जी, तो हमने करना ही था, हमने उस टाइम में पढ़ाइयाँ पढ़ाइयाँ कम होती थी, हम पढ़े लिखे नहीं इतने जी, तो हम पढ़ नहीं पाए, अब मम्मी डैडी के साथ तो काम करना ही पड़ेगा जी। तो इसलिए हम कर रहे हैं। थोनू एदे विच किन्ना क मुनाफा हो जांदा है, क्योंकि देखो कि इस काम दे विच मेहनत भी बहुत लगती है, ते थोनू थोड़ा गुजारा हो जांदा है एदे नाल? बस गुजारा ही है जी, कोई बचत नहीं है इसमें, हम कोई कोठी या मकान या प्लाट नहीं खरीद सकते, हम अपना गुजारा हमारा चल रहा है, बच्चों की शादियां शुदियां कर देते हैं, अपना खा पी रहे हैं, कोई ज्यादा इनकम नहीं है इसमें, इसमें नॉर्मल है, मतलब हमारा काम गुजारा हो रहा है बस जी। जैसे कि लोग कोई प्लाट ले लेगा, कोई कुछ करेगा, हम वो नहीं कर सकते। ओके, बट ये है ना कि साड़ी जिहड़ी जनरेशन है वो होर अगे काम करन दी सोचदी है, तुहाडे जिहड़े बच्चे ने जी जी वो की सोचदे ने? वो नहीं चाहते जी इसको, इसमें बचत नहीं, मेहनत ज्यादा है, बच्चे तो और काम में जुड़े लगे हैं, मतलब वो नहीं चाहते इसको दिल से, जैसे हमने अपने मम्मी डैडी के साथ किया, ऐसे बच्चे नहीं चाहते, क्योंकि मेहनत ज्यादा है, इनकम कम है। फिर यह पीढ़ी दर पीढ़ी अगे किमें वधेगा जेकर थोड़े बच्चे ही नहीं काम करना चाहेंगे? वो पढ़ेगा क्या, बढ़ेगा क्या जी, अब जब नहीं करना चाहेंगे तो वो उनकी इच्छा है, अब हम तो सिखाना चाहते हैं लेकिन बच्चे नहीं करने पाते तो मेहनत के कारण भी, मेहनत ज़्यादा है हाँ, तो वो उनके ऊपर है जी। अब जैसे हमने अपने मम्मी डैडी के साथ अपने दिल से काम किया कि हम कमाएंगे, उस टाइम में हम पढ़े नहीं, पढ़ाई नहीं थी,
इसका काम था, और कोई काम थे नहीं पहले। बिल्कुल जी, जिवें हुण तुसीं कह रहे हो है ना, इस काम दे विच बचत कोई इन्नी है नहीं है, ज़्यादा नहीं है, तो अगे बचत है नहीं, तो उत्तों हुण जिवें महामारी का टाइम चल रहा है, तो इस वेले तुहानूं की लग रहा है अगे दिवाली का सीजन आने वाला है, तो काम के उत्ते किवें असर पएगा? काम दे दा असर पया जी, जिहड़े पहला साढ़े कोल गाहक आउंदे सी, हुण गाहक बहुत घट है, मतलब 30% गाहक है, 70% नहीं है। ठीक है, पहले साढ़े को बुकिंग हो जाती सी महीने दो महीने पहला, भी ये माल बनाओ, ये महामारी करके करोना करके ना तो बंदा निकल रहा है ना कोई गाहक आ रहा है, अभी थोड़ा बहुत तो बना ही जा रहे हैं, वो परमात्मा के ऊपर है भाई बिकेगा या नहीं बिकेगा। ठीक है, तो थानूं इस अपने जो दिए या जो भी असी चीज़ा बनाने इन्हों मार्केट तक लैके जाने अगों इन्हों वेचण दे विच की दिक्कतां थानूं आउंदियां ने? साडा तो उरे ते बिक जांदा जी घर ते ही। ओके, साडे जिहड़े बाहर दे दुकानदार आ मार्केट दे विच बेचदे, असीं भी थोड़ा बहुत ले जांदे आ, बच्चे बुच्चे ले जांदे, बाकी साडा घर ते ज़्यादा धंधा थोक का कम है ना मारा, तो अच्छा जैसे मार्केट दे विच बिकेगा तो बंदे ले जाएंगे, नहीं बिकेगा तो फिर वो भी बेचारे कहाँ से ले जाएंगे। और डर रहे हैं लोग, इस बार डर रहे हैं कि पता नहीं सरकार बाजार लगाने देगी नहीं लगाने देगी, बिल्कुल, क्योंकि कट होने नहीं दे रही है सरकार, तो इस वजह से लोग डर रहे हैं कि ना बाजार में हमारे को लगाने दिया तो वो हमारे से ले जाएंगे, उन्होंने भी पैसा हमारे को देना है, और हमने भी सामान लिया, हमने भी पैसा उनको देना है सामान वाले को, जैसे मिट्टी वगैरह पाथिया वगैरह। तो दोस्तों तुसीं देखिया, असीं इन्हां नाल गलबात कीती, इन्हां दीआं तकलीफां जाणिया, इन्हां दे काम बारे जाणिया, ते आओ इस तरह इन्हां दे नाल दे होर लोकां नाल भी असीं गल करदे आं ते जाणदे आं कि ओह की कहिंदे ने। प्रदीप, तुसीं इन्हां बारे पहलां तुसीं दसो, तुसीं की कहना चाहोगे? मैं भी यही कहना चाहूँगी कि आपां होर इन्हां बारे जानण दी कोशिश करदे आं कि इन्हां दे गुजारे किवें चलदे ने, इन्हां दे काम जिहड़े घर दे काम कार ने ओह किवें ने, क्योंकि इह वी इक काम है, ते घरे होर वी जिहड़े काम हुंदे ने उहनां बारे वी आपां जाण लैणे। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਨਾਂ ਕੀ ਹੈ? ਮਨੋਜ ਕੁਮਾਰ। ਇਹ ਤੁਸੀਂ ਕੀ ਬਣਾ ਰਹੇ ਹੋ? ਗਮਲੇ ਦਾ ਕੰਮ ਹੈ ਜੀ, ਮਿੱਟੀ ਦੇ ਗਮਲੇ ਬਣਾ ਰਹੇ ਜੀ। ਇਹ ਮਿੱਟੀ ਦਾ ਕੰਮ ਤੁਸੀਂ ਕਦੋਂ ਤੋਂ ਕਰਦੇ ਆ ਰਹੇ ਹੋ? ਮੈਂ ਤਾਂ ਜੀ ਬਚਪਨ ਤੋਂ ਹੀ ਕਰ ਰਿਹਾ ਕੰਮ। ਮਤਲਬ ਤੁਹਾਡੇ ਵੱਡੇ ਕਰਦੇ ਹੋਣਗੇ, ਤੁਸੀਂ ਸਿੱਖਿਆ ਜਾਂ ਕੁਛ ਕਿਵੇਂ? ਪਹਿਲਾਂ ਮੇਰਾ ਦਾਦਾ ਕਰਦਾ ਹੁੰਦਾ ਸੀ ਜੀ, ਫਿਰ ਮੇਰਾ ਡੈਡੀ ਕਰਦਾ ਹੁੰਦਾ ਸੀ, ਉਸ ਤੋਂ ਬਾਅਦ ਫਿਰ ਮੈਂ ਪੜ੍ਹਿਆ ਨਹੀਂ ਤਾਂ ਫਿਰ ਮੈਂ ਵੀ ਇਹੀ ਕੰਮ ਸਿੱਖ ਲਿਆ ਜੀ, ਆਪਣੇ ਦਾਦੇ ਲਾਇਕ ਬੁੜੇ ਲਾਇਕ ਕੰਮ ਉਹ ਕਰਦਾ ਜੀ, ਆਪਣੇ ਭਾਂਡੇ ਦਾ ਕੰਮ। ਮਤਲਬ ਤੁਸੀਂ ਆਪਣੇ ਪੁਰਖਿਆਂ ਦਾ ਕੰਮ ਜਿੱਦਾਂ ਉਹੀ ਰਿਪੀਟ ਕਰ ਰਹੇ ਹੋ, ਅਤੇ ਤੁਸੀਂ ਕਿੱਦਾਂ ਹੁਣ ਆਪਣੇ ਬੱਚਿਆਂ ਵਿੱਚ ਵੀ ਇਹ ਕੰਮ ਅੱਗੋਂ ਕਰਾਉਣਾ ਚਾਹੋਗੇ? ਹੁਣ ਜੀ ਪਹਿਲਾਂ ਤਾਂ ਦੋ ਦੋ ਤਿੰਨ ਤਿੰਨ ਭਰਾ ਹੁੰਦੇ ਸੀ, ਹੁਣ ਤਾਂ ਇੱਕ ਹੀ ਹੁੰਦਾ ਜੀ, ਸਮਝ ਲਓ ਉਹ ਕਿਆ ਕਰਾਵਾਂਗੇ ਜੀ, ਉਹਨਾਂ ਨੇ ਕਰਨਾ ਵੀ ਨਹੀਂ ਮਿੱਟੀ ਦਾ ਕੰਮ, ਮੇਰੇ ਹਿਸਾਬ ਨਾਲ ਅਸੀਂ ਕਰਾਂਗੇ ਅੱਗੇ, ਤਾਂ ਸਾਡੀ ਨਾ ਤਾਂ ਇੱਛਾ ਉਹਨਾਂ ਤੋਂ ਮਿੱਟੀ ਦਾ ਕੰਮ ਕਰਾਈਏ, ਕਿਉਂਕਿ ਇਹ 'ਚ ਮਿਹਨਤ ਵੀ ਬਹੁਤ ਹੈ ਅਤੇ ਕਮਾਈਆਂ ਵੀ ਬਹੁਤ ਘੱਟ ਹੈ ਜੀ, ਯਾਨੀ ਕਿ ਜਿੰਨੀ ਮਿਹਨਤ ਸਾਨੂੰ ਪੈਂਦੀ ਹੈ ਉਨੀ ਕਮਾਈ ਨਹੀਂ ਹੁੰਦੀ ਮੈਡਮ, ਇਹ ਤਾਂ ਤੁਹਾਨੂੰ ਕਿਤੇ ਮਰਜ਼ੀ ਚਲ ਜਾਓ ਜੀ, ਕੁਮਾਰ ਗਰੀਬ ਹੀ ਮਿਲੇਗਾ ਜੀ, ਜਿਸ ਮਰਜ਼ੀ ਪੰਜਾਬ 'ਚ ਚਲ ਜਾਓ, ਚੰਡੀਗੜ੍ਹ 'ਚ ਕੌਣ ਆ, ਚੰਡੀਗੜ੍ਹ ਦਾ ਇਹ ਪ੍ਰਸ਼ਾਸਨ ਦਾ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ, ਚੰਡੀਗੜ੍ਹ ਪ੍ਰਸ਼ਾਸਨ ਨੇ ਸਾਨੂੰ ਇਹ ਛੱਤ ਦਿੱਤੀ ਹੈ ਰੋਟੀ ਖਾਣ ਜੋਗੇ, ਸਾਨੂੰ ਘਰ ਦੇ ਦਿੱਤਾ, ਅਗਰ ਬਾਈ ਜੀ ਸਾਨੂੰ ਹੋਰ ਕੋਈ ਫਾਇਦਾ ਨਹੀਂ, ਵੈਸੇ ਪ੍ਰਸ਼ਾਸਨ ਦਾ ਅਸੀਂ ਸ਼ੁਕਰੀਆ ਅਦਾ ਕਰਦੇ, ਸਾਨੂੰ ਇਹ ਭੱਠੀ ਦੀ ਜਗ੍ਹਾ ਸ਼ਹਿਰ 'ਚ ਉਹਨਾਂ ਨੇ ਦਿੱਤੀ ਜੀ ਕੰਮ ਕਰਨ ਵਾਸਤੇ, ਔਰ ਬਾਕੀ ਮਿੱਟੀ ਮੁੱਟੀ ਤਾਂ ਸਾਰੀ ਜੀ ਮੁੱਲ ਆਉਂਦੀ ਹੈ, ਅਤੇ ਉਹਦਾ ਕੋਈ ਸਾਨੂੰ ਬੈਨੀਫਿਟ ਕਿਸੇ ਦਾ ਨਹੀਂ ਜੀ, ਕੁਮਾਰ ਨੂੰ ਹਾਂਜੀ ਜਿਹੜਾ ਹੋਣਾ ਚਾਹੀਦਾ ਸੀ ਉਹ ਹੈ ਨਹੀਂ ਜੀ, ਜਿੱਦਾਂ ਹੁਣ ਸਾਨੂੰ ਸੁਵਿਧਾ ਮਿੱਟੀ ਦੀ ਮਿਲ ਜਾਵੇ, ਕੁਮਾਰ ਨੂੰ ਕਹਿੰਦੇ ਹਾਂ ਸੁਣਦੇ ਹਾਂ ਜੀ ਅਸੀਂ ਬੜੇ ਸਾਲਾਂ ਤੋਂ ਬਚਪਨ ਤੋਂ ਕਿ ਮਿੱਟੀ ਕੁਮਾਰ ਦੀ ਫ੍ਰੀ ਹੈ, ਪਰ ਉਰੇ ਤਾਂ ਜੀ ਮੈਂ 15 ਸਾਲ ਤੋਂ ਕਰਾ ਰਿਹਾ ਜੀ, 4,000 ਰੁਪਏ ਦਾ ਟਰੱਕ ਕਰਾਉਂਦਾ ਜੀ, ਕਿਤੇ ਨਹੀਂ ਫਿਰੀ ਜੀ ਮਿੱਟੀ, ਯਾਨੀ ਕਿ ਕੋਈ ਉਹ ਕੁਮਾਰ ਨੂੰ ਫੈਸਿਲਿਟੀਆਂ ਨਹੀਂ ਹੈ ਜੀ, ਜਿੰਨੀ ਕੁ ਵਿਚਾਰਾ ਮਿਹਨਤ ਕਰਦਾ, ਕਿਉਂਕਿ ਸਰਕਾਰ ਕਹਿੰਦੀ ਹੈ ਸਾਨੂੰ ਇੱਕ ਮਸ਼ੀਨ ਦਿੱਤੀ ਸੀ ਸਰਕਾਰ ਨੇ, ਪੰਜਾਬ ਸਰਕਾਰ ਨੇ ਦਿੱਤੀ ਸੀ, ਅਤੇ ਉਹ ਕਹਿੰਦੇ ਸੀ ਕਿ ਵੀ ਕੰਮ ਇਹਨੂੰ ਕਲਾ ਨੂੰ ਛੱਡੋ ਨਾ, ਇਹ ਕਲਾ ਨੂੰ ਕਰੋ, ਇਹ ਆਪਣੀ ਕੁਮਾਰ ਦੀ ਕਲਾ ਯਾਨੀ ਕਿ ਜਿੰਦੀ ਰਹਿਣੀ ਚਾਹੀਦੀ ਹੈ, ਤਾਂ ਫਿਰ ਉਹਦਾ ਬੈਨੀਫਿਟ ਵੀ ਹੋਏਗਾ, ਤਾਂ ਹੀ ਤਾਂ ਬੱਚਾ ਕਰੇਗਾ ਨਾ ਅੱਗੇ ਵੀ, ਜਦੋਂ ਕੋਈ ਬੈਨੀਫਿਟ ਹੀ ਨਹੀਂ ਮਿਲੇਗਾ, ਕੁਛ ਫਾਇਦਾ ਹੀ ਨਹੀਂ ਹੋਏਗਾ, ਹੁਣ ਸਾਨੂੰ ਤਾਂ ਅਸੀਂ ਮੈਂ ਤਾਂ ਪੜ੍ਹਿਆ ਨਹੀਂ, ਸਮਝ ਲਓ ਪੜ੍ਹਿਆ ਨਹੀਂ ਤਾਂ ਫਿਰ ਮੇਰਾ ਇਹੀ ਕੰਮ ਹੈ ਜੀ, ਜੇ ਮੈਂ ਇਹ ਨਹੀਂ ਕਰੂੰਗਾ ਤਾਂ ਫਿਰ ਕੋਈ ਕੰਮਕਾਰ ਨਹੀਂ ਹੈ ਮੇਰੇ ਕੋਲ, ਇਸ ਕਰਕੇ ਉਹਦਾ ਇੱਕ ਮਜਬੂਰੀ ਹੋ ਜਾਂਦੀ ਬੰਦੇ ਦੀ ਕਿ ਬਈ ਇਹੀ ਗਮਲਿਆਂ ਨਾਲ 'ਚ ਆਪਣੇ ਭਾਂਡੇ ਨਾਲ ਗੁਜ਼ਾਰਾ ਕਰਨਾ ਆਪਣਾ। ਜਿੱਦਾਂ ਤੁਸੀਂ ਕਹਿ ਰਹੇ ਹੋ ਸਰਕਾਰ ਨੇ ਮਸ਼ੀਨ ਦਿੱਤੀ ਸੀਗੀ, ਅਤੇ ਜਿਹੜੀਆਂ ਉਹ ਮਸ਼ੀਨ ਅੱਛਾ ਇਹ ਬਣਾਉਣ ਵਾਸਤੇ ਜੀ, ਡਬਲੇ ਬਣਾਉਣ ਵਾਲੀ ਇਸ ਤਰ੍ਹਾਂ ਮਸ਼ੀਨ ਦਿੱਤੀ ਜੀ ਸਾਨੂੰ ਸਰਕਾਰ ਨੇ ਪੰਜਾਬ, ਅਤੇ ਉਹਨਾਂ ਮਸ਼ੀਨਾਂ 'ਤੇ ਇਸ ਮਸ਼ੀਨ 'ਤੇ ਕੰਮ ਕਰਨ ਦਾ ਫਰਕ ਕੀ ਹੈ? ਜੇ ਸਰਕਾਰ ਨੇ ਦਿੱਤੀ ਹੈ ਮਤਲਬ ਕੁਝ ਐਡਵਾਂਸਡ ਹੋਏਗੀ, ਸ਼ਾਇਦ ਕੰਮ ਬੈਟਰ ਹੁੰਦਾ ਹੋਏਗਾ। ਉਹਨਾਂ ਨੇ ਮੈਨੂੰ ਸਾਨੂੰ ਕਿਹਾ ਸੀ ਕਿ ਵੀ ਇਹ ਕੰਮ ਜਿਸ ਤਰ੍ਹਾਂ ਤੁਸੀਂ ਗਮਲੇ ਦਾ ਕੰਮ ਕਰਦੇ ਹੋ, ਤੁਸੀਂ ਅਲੱਗ ਅਲੱਗ ਕੰਮ ਕਰੋ, ਕੋਈ ਹੋਰ ਫੈਂਸੀ ਕੰਮ, ਕੋਈ ਆਈਟਮ ਬਣਾਓ, ਕਿਸੇ 50 ਘਰਾਂ 'ਚ ਕਿਸੇ ਨੇ ਕੰਮ ਚੇਂਜ ਵੀ ਨਹੀਂ ਕੀਤਾ ਹੋਣਾ ਮੈਡਮ, ਸੱਚਾਈ ਦੱਸਣਾ, ਮੈਂ ਆਪਣੇ ਅੱਡੇ 'ਤੇ ਬੈਠਾ ਵਾ,
मैं चेंज किया लेकिन उस मैं फायदा नहीं हुआ, लॉस होया बड़ा तगड़ा, मैं छड़ता जी लोगों को। सर इस तरह स्पीच दे रहे थे कि कम छड़ के देखो फायदा होएगा। मैं समझ लो नहीं पढ़े लिखे मेरे दिमाग से ही वाकई यार बढ़ना चाहिए, ये कम छड़ के दूजे कम च पैना चाहिए। मैं ये पहले ही एक सैक्स सी उड़े घुमा जे थोड़े को 70-80 करने उ मैं चेंज किया कम पर उस फेल हो कोई मैंने किसी ने बेनीफिट नहीं दिता कोई कुछ नहीं फेल ही होंगे है और जब तो फिर मतलब फिर गमले तो रोटी भी चल रही है जी और जो चेंज कम करिए तो रोटी भी नहीं चलती जी फिर वो बिकता नहीं जी समान फिर ये गमले तो जी शहर से ले ही जाते हैं लोग बिकी जाते हैं कोई 10 ले लगा कोई 20 ले लगा जी ए खर्चा तुरी जाता जी फिर हूँ जो फैंसी जी होर चीज़ा बनावे वो बिकदियाँ नहीं जी फिर ਤੇ ਇਹ ਤੁਹਾਡੀ ਜਿਹੜੀ ਕਮਾਈ ਹੈ ਕਿੰਨੀ ਕਿਹਦੇ ਵਿੱਚੋਂ ਬਚਤ ਹੋ ਜਾਂਦੀ ਹੈ ਕਿਉਂਕਿ ਮਿੱਟੀ ਦਾ ਖਰਚਾ ਵੀ ਹੁੰਦਾ ਹੋਣਾ ਹੋਰ ਬਥੇਰੇ ਖਰਚੇ ਹੁੰਦੇ ਹੋਣੇ ਆ ਇਹ ਹੈ ਹੁਣ ਝੂਟ ਗਿਆ ਬੋਲਣਾ ਜੀ 12-13 ਹਜ਼ਾਰ 14 ਹਜ਼ਾਰ ਐਵਰੇਜ ਆ ਜਾਂਦੀ ਮਹੀਨੇ ਦੀ ਉਹਦਾ ਫਿਰ ਆਪਣਾ ਖਰਚਾ ਘਰ ਦਾ ਚੱਲਦਾ ਜੀ ਜਿਵੇਂ ਹੁਣ ਦੀਵਾਲੀ ਦਾ ਸੀਜ਼ਨ ਹੈ ਤੇ ਦੀਵਾਲੀ ਦੇ ਵਿੱਚ ਤੁਹਾਨੂੰ ਕੀ ਲੱਗਦਾ ਤੁਹਾਨੂੰ ਮੈਂ ਦੱਸ ਰਿਹਾ ਜੀ ਮੈਡਮ ਇਹ ਸੀਜ਼ਨ ਵਾਈਜ਼ ਕੰਮ ਹੈ ਜੀ ਇੱਕ ਤਾਂ ਹੁਣ ਜੇ ਅਸੀਂ ਇਹ ਦੀਵਾਲੀ ਦੇ ਮਹੀਨਾ ਲਾ ਲਾਂਗੇ ਹੁਣ ਜੇ ਦਾਤੇ ਨੇ ਧੁੱਪ ਦਿੱਤੀ ਸਾਨੂੰ ਤੇ ਸੋਚ ਲਓ ਸਾਡੀ ਰੋਟੀ ਪ੍ਰਸਾਦਿਆ ਜਗਾੜ ਹੋ ਗਿਆ ਜੇ ਧੁੱਪ ਵੀ ਬਾਰਿਸ਼ ਦੇਤੀ ਪਰਮਾਤਮਾ ਨੇ ਉਹ ਵੀ ਸਾਡਾ ਜਗਾੜ ਖਤਮ ਹੈ ਚਲੋ ਸਾਨੂੰ ਅੱਜ ਤੱਕ ਕੋਈ ਬੰਦਾ ਇਹ ਨਹੀਂ ਪੁੱਛਣ ਆਇਆ ਕਿ ਯਾਰ ਪਰਮਾਤਮਾ ਨੇ ਜ਼ਮੀਂਦਾਰ ਨੂੰ ਤਾਂ ਹਰੇਕ ਬੰਦਾ ਪੁੱਛ ਲੈਂਦਾ ਜੀ ਕੁਮਾਰ ਕੁਮਾਰ ਕਿਉਂਕਿ ਸ਼ਰੀਫ ਕੌਮ ਹੈ ਉਹ ਕਿਤੇ ਇਕੱਠੀ ਨਹੀਂ ਹੁੰਦੀ ਕਿਤੇ ਜਾਂਦੀ ਨਹੀਂ ਜੀ ਤਾਂ ਵਿਚਾਰੀ ਪਿੱਛੇ ਹੈ ਇਹ ਸੱਚਾਈ ਹੈ ਜਿੱਥੇ ਮਰਜ਼ੀ ਪੰਜਾਬ 'ਚ ਜਿੱਥੇ ਮਰਜ਼ੀ ਚੱਲ ਜਾਓ ਕੁਮਾਰ ਪਿੱਛੇ ਮਿਲੇਗਾ ਤੁਹਾਨੂੰ ਕਿਉਂਕਿ ਮੈਂ ਬਚਪਨ ਤੋਂ ਹੀ ਕੰਮ ਕਰ ਰਿਹਾ ਹੈਗਾ ਅਤੇ ਮੈਂ ਪੂਰਾ ਨਿਚੋੜ ਕੱਢਿਆ ਕੁਛ ਨਹੀਂ ਮਿਹਨਤ ਜ਼ਿਆਦਾ ਜੀ ਗਰੀਬੀ ਨਿਕਲਦੀ ਨਹੀਂ ਘਰ ਤੋਂ ਨਿਕਲੇਗੀ ਨਹੀਂ ਬੰਦੇ ਕੋ ਇਹ ਕੰਮ ਕਰਦਿਆਂ ਕਰਦਿਆਂ ਬੁੜਾ ਹੋ ਕੇ ਮਰ ਕੇ ਉਹ ਵੀ ਚੱਲ ਕੇ ਸਾਡੇ ਬੁੜੇ ਅਸੀਂ ਵੀ ਚੱਲ ਜਾਂਗੇ ਜੀ ਹੋਰ ਕਿਆ ਇਹ ਕੰਮ ਤੋਂ ਸਿਵਾ ਸਾਡੇ ਕੋਲ ਕੰਮ ਨਹੀਂ ਜੇ ਸਾਨੂੰ ਕੋਈ ਬੈਨੀਫਿਟ ਸਰਕਾਰ ਦਿੰਦੀ ਹੈ ਤਾਂ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ ਸਰਕਾਰ ਦਾ ਹੱਥ ਜੋੜ ਕੇ ਜਿਵੇਂ ਤੁਸੀਂ ਕਿਹਾ ਕਿ ਮੈਂ ਆਪਣੇ ਬੱਚੇ ਨੂੰ ਇਹ ਅੱਗੇ ਨਹੀਂ ਇਸ ਫੀਲਡ ਦੇ ਵਿੱਚ ਪਾਉਂਗਾ ਜਾਂ ਇਹ ਕੰਮ ਕਰਵਾਉਂਗਾ ਫਿਰ ਇਸ ਤਰੀਕੇ ਨਾਲ ਤਾਂ ਇਹ ਚੀਜ਼ਾਂ ਅਲੋਪ ਹੋ ਜਾਣਗੀਆਂ ਨਹੀਂ ਫਿਰ ਇਹ ਤਾਂ ਫਿਰ ਸਰਕਾਰ ਨੂੰ ਜਿਸ ਤਰ੍ਹਾਂ ਕਹਿੰਦੀ ਹੈ ਹੁਣ ਮੈਂ ਕੋਸ਼ਿਸ਼ ਕੀਤੀ ਜੀ ਬਾਅਦ 'ਚ ਕਿਸੇ ਸਰਕਾਰ ਨੇ ਆ ਕੇ ਮੈਨੂੰ ਪੁੱਛਿਆ ਤਾਂ ਨਹੀਂ ਯਾਰ ਤੇਰੀ ਪੱਠੀ ਪੂਰੀ ਟੁੱਟ ਗਈ ਤੂੰ 25,000 ਦੀ ਪੱਠੀ ਲਾਈ ਸੀ ਇਹ 'ਚ ਤੈਨੂੰ ਲੋਸ ਹੋ ਗਿਆ ਉਹ ਮੈਨੂੰ ਤਾਂ ਨਹੀਂ ਕੁਛ ਮਿਲਿਆ ਜੀ ਉਹ ਤਾਂ ਮੇਰੇ ਤਾਂ ਮੇਰੇ ਪਰਿਵਾਰ ਨੂੰ ਪਤਾ ਯਾਰ ਸਾਨੂੰ ਲੋਸ ਹੋਇਆ ਉਹ ਕਿਸੇ ਨੂੰ ਨਹੀਂ ਪਤਾ ਜੀ ਉਹ ਤਾਂ ਜਿਹ ਤੋਂ ਜਿਹਨੂੰ ਪਤਾ ਉਹਨੂੰ ਹੀ ਪਤਾ ਹੁੰਦਾ ਜਿਸ 'ਤੇ ਲੱਗਦੀ ਹੈ ਜਾਂ ਜਿਸ 'ਤੇ ਬੀਤਦੀ ਹੈ ਉਹਨੂੰ ਹੀ ਪਤਾ ਹੁੰਦਾ ਮੈਡਮ ਜੀ ਅਤੇ ਇਸ ਕਰਕੇ ਫਿਰ ਇਹ ਗਮਲਿਆਂ ਨਾਲ ਤਾਂ ਸਾਡੀ ਰੋਟੀ ਚੱਲਦੀ ਹੈ ਹੋਰ ਜਿਹੜਾ ਕੰਮ ਕੁੰਮ ਕਰਕੇ ਚੱਲਦਾ ਨਹੀਂ ਇਹਦੇ ਨਾਲ ਤਾਂ ਇਹ ਹੈ ਕਿ ਬੱਚੇ ਨੂੰ ਪੜ੍ਹਾ ਲਿਖਾ ਕੇ ਕੋਸ਼ਿਸ਼ ਇਹੀ ਜਾਰੀ ਰਹੇਗੀ ਹੋਰ ਮਿਹਨਤ ਕਰਾਂਗੇ ਜੀ ਵੱਧ ਦਾਤੇ ਦੀ ਕਿਰਪਾ ਨਾਲ ਅਤੇ ਬੱਚੇ ਨੂੰ ਕੱਢਣ ਦੀ ਕੋਸ਼ਿਸ਼ ਕਰਾਂਗੇ ਜਿਵੇਂ ਤੁਸੀਂ ਇਹ ਕਿਹਾ ਸਾਨੂੰ ਬੈਨੀਫਿਟ ਦਿੰਦੀ ਹੈ ਤਾਂ ਅਸੀਂ ਫਿਰ ਰੁਚੀ ਵੀ ਰੱਖਦਾ ਜੀ ਬੰਦਾ ਕੰਮ 'ਚ ਜੀ ਜਿਵੇਂ ਤੁਸੀਂ ਇਹ ਕਿਹਾ ਕਿ ਸੀਜ਼ਨ ਦੇ ਮੁਤਾਬਿਕ ਕੰਮ ਹੁੰਦਾ ਜੇ ਸੀਜ਼ਨ ਹੈਗਾ ਤਾਂ ਕੰਮ ਚੱਲੇਗਾ ਨਹੀਂ ਹੈਗਾ ਤਾਂ ਕੰਮ ਨਹੀਂ ਹੈਗਾ ਅਤੇ ਉਹਨਾਂ ਦਿਨਾਂ ਵਿੱਚ ਜਦੋਂ ਕੰਮ ਨਹੀਂ ਹੁੰਦਾ ਕਿਵੇਂ ਤੁਹਾਡਾ ਗੁਜ਼ਾਰਾ ਚੱਲਦਾ ਇਹ ਤਾਂ ਇਹੀ ਤਾਂ ਚੀਜ਼ ਪਰਮਾਤਮਾ ਨੇ ਤੁਹਾਨੂੰ ਬਖਸ਼ੀ ਹੋਈ ਹੈ ਕਿ ਜੇ ਰੋਟੀ ਪ੍ਰਸ਼ਾਦਾ ਕਿਸੇ ਕੋਲ ਮੰਗਣ ਵੀ ਜਾਂਦੇ ਫਿਰ ਵੀ ਚੱਲੀ ਜਾਂਦਾ ਜੀ ਇਸੇ ਕੰਮ 'ਚੋਂ ਸਰਦੀਆਂ 'ਚ ਢੱਕਣੀ ਵਿਕ ਜਾਂਦੀ ਹੈ ਜੀ ਘੁਮਾਰ ਦੀ ਦੀਵੇ ਵਿਕ ਜਾਂਦੇ ਆ ਛੋਟੇ ਜਿਹੜੇ ਮੰਦਰਾਂ 'ਚ ਲੱਗਦੇ ਆ ਉਹ ਇਹ ਜਿਹੜੀ ਧੁੱਪ ਨਿਕਲਦੀ ਆ ਫਿਰ ਅਸੀਂ ਗਮਲੇ ਬਣਾ ਲੈਂਦੇ ਹਾਂ ਇਸ ਤਰੀਕੇ ਨਾਲ ਅਸੀਂ ਕੰਮ ਰੱਖਿਆ ਹੋਇਆ ਜੀ ਆਪਣਾ ਜਿੱਦਾਂ ਹੁਣ ਠੰਡਾ ਮੌਸਮ ਹੋ ਜਾਏਗਾ ਤਾਂ ਅਸੀਂ ਫਿਰ ਛੋਟੀ ਆਈਟਮ ਬਣਾ ਲਾਂਗੇ ਫਿਰ ਉਹਦੇ ਨਾਲ ਰੋਟੀ ਤਾਂ ਚੱਲੇਗੀ ਜੇ ਬੜਾ ਬੜਾ ਬਣਾਵਾਂਗੇ ਉਹ ਧੁੱਪ ਨਿਕਲੇਗੀ ਬੜਾ ਬਣਾ ਲੈਂਦੇ ਹਾਂ ਜੀ ਫਿਰ ਉਹ ਇਸ ਤਰੀਕੇ ਨਾਲ ਸਾਡੀ ਐਵਰੇਜ 8, 14, 13 ਚੱਲੀ ਜਾਂਦਾ ਜੀ ਫਿਰ ਦਾਤੇ ਦੀ ਕਿਰਪਾ ਰੋਟੀ ਪ੍ਰਸ਼ਾਦਾ ਬਸ ਤੁਸੀਂ ਕਿਹਾ ਕਿ ਸਰਕਾਰ ਜੇ ਤੁਹਾਨੂੰ ਫੈਸਿਲਿਟੀਜ਼ ਦਿੰਦੀ ਹੈ ਤਾਂ ਵਾਪ ਲਾਓ ਉਹ ਬਹੁਤ ਚੰਗੀ ਗੱਲ ਹੈ ਤੁਹਾਨੂੰ ਹਜੇ ਤੱਕ ਕਿੰਨਾ ਕੁ ਲੱਗਿਆ ਕਿ ਸਰਕਾਰ ਵੱਲੋਂ ਜੋ ਕਲੇਮਸ ਕੀਤੇ ਗਏ ਨੇ ਜਾਂ ਜੋ ਕਿਹਾ ਗਿਆ ਸੀ ਇਹ ਕਰਾਂਗੇ ਉਹ ਕਿਸ ਹੱਦ ਤੱਕ ਸੱਚ ਹੋਏ ਨੇ ਕਿਸ ਹੱਦ ਤੱਕ ਫਾਇਦੇਮੰਦ ਰਹੇ ਨੇ ਘੁਮਿਆਰਾਂ ਲਈ ਮੈਡਮ ਸਰਕਾਰ ਚਾਹੇ ਤਾਂ ਘੁਮਾਰ ਨੂੰ ਇੱਕ ਮਿੰਟ 'ਚ ਕੁਛ ਵੀ ਬਣਾ ਸਕਦੀ ਹੈ ਜੀ ਘੁਮਾਰ ਹਰ ਕੌਮ 'ਚੋਂ ਮਾੜਾ ਬੰਦਾ ਹੈਗਾ ਇਹ ਸੱਚਾਈ ਹੈ ਇਹ ਬਹੁਤ ਕੜਵੀ ਸੱਚਾਈ ਹੈ ਸ਼ੁਰੂ ਤੋਂ ਸੱਚਾਈ ਹੈ ਮੈਂ ਬਚਪਨ ਤੋਂ ਛੋਟਾ ਜਿਹਾ ਦੇਖ ਰਿਹਾ ਘੁਮਾਰ ਦਾ ਵਿਚਾਰਾ ਕੁੱਤੇ ਵਾਂਗੂ ਮਿੱਟੀ 'ਚ ਪਿਲ ਪਿਲ ਕੇ ਮਰ ਕੇ ਚੱਲ ਗਿਆ ਦੁਨੀਆ ਨੂੰ ਕਿਸੇ ਨੇ ਉਹਦੇ ਵੱਲ ਅੱਜ ਤੱਕ ਦੇਖਿਆ ਨਹੀਂ ਜੀ ਨਾ ਸਰਕਾਰ ਦੇਖੇਗੀ ਮੈਨੂੰ ਉਮੀਦ ਵੀ ਅੱਗੇ ਹੈ ਨਹੀਂ ਜੀ ਜੇ ਸਰਕਾਰ ਸਾਡੇ ਵਾਸਤੇ ਕੋਈ ਸੁਵਿਧਾ ਕਰਦੇ ਤਾਂ ਮੈਂ ਕਹਿੰਦਾ ਜੀ ਸਰਕਾਰ ਦੇ ਜ਼ਿੰਦਗੀ ਭਰ ਘੁਮਾਰਾਂ ਦੇ ਬੱਚੇ ਪੈਰ ਧੋ ਧੋ ਕੇ ਪੀਣਗੇ ਜੀ ਕੋਈ ਨੌਕਰੀ ਬੱਚੇ ਨੂੰ ਨਹੀਂ ਮਿਲਦੀ ਘੁਮਾਰਾਂ ਦੇ ਨੂੰ ਨਾ ਕੋਈ ਭਾਂਡੇ ਦੀ ਕੋਈ ਸੁਵਿਧਾ ਮਿਲਦੀ ਘੁਮਾਰ ਨੂੰ ਚੰਡੀਗੜ੍ਹ 'ਚ ਬੈਠੇ ਹਾਂ ਜੀ ਦੇਖ ਲਓ ਰਾਸਤਾ ਨੀਚੇ ਹੈਗੇ ਅਸੀਂ ਬੈਠੇ ਹਾਂ ਮਿੱਟੀ ਸਾਰੀ ਮੁਲਦੀ ਹੈ ਪੰਜਾਬ 'ਚੋਂ ਆਉਂਦੀ ਹੈ ਅਤੇ ਪੈਸੇ ਦੇ ਕੇ ਕਰਾਉਂਦੇ ਜੀ ਅਸੀਂ ਜਿਹੜਾ ਕੋਈ ਸੁਵਿਧਾ ਨਹੀਂ ਹੈ ਕੋਈ ਸੈੱਟ ਦੀ ਸੁਵਿਧਾ ਮਿਲ ਜਾਏ ਕਿਸੇ ਚੀਜ਼ ਦੀ ਸੁਵਿਧਾ ਮਿਲ ਜਾਏ ਉਹ ਕੋਈ ਸੁਵਿਧਾ ਨਹੀਂ ਕਰਾਂਗੇ ਜਿਵੇਂ ਹੁਣ ਦੀਵਾਲੀ ਦਾ ਸੀਜ਼ਨ ਹੈ ਅਤੇ ਇਸ ਦੇ ਵਿੱਚ ਤੁਸੀਂ ਕੀ ਬਣਾ ਰਹੇ ਹੋ ਮੈਡਮ ਇਹ 'ਚ ਮੰਦਰ ਬਣਾ ਰਹੇ ਜੀ ਹੱਟਾ ਬਣਾ ਰਹੇ ਦੀਵੇ ਵੀ ਬਣਾ ਰਹੇ ਜੀ ਗਮਲੇ ਵੀ ਬਣਾਏ ਜਾਂਦੇ ਮੌਸਮ ਦਾਤੇ ਨੇ ਸਾਫ਼ ਬਖਸ਼ਿਆ ਹੈਗਾ ਤਾਂ ਗਮਲੇ ਵੀ ਬਣਾਏ ਜਾਂਦੇ ਵਿੱਚ ਯਾਨੀ ਕਿ ਸਾਰੀ ਚੀਜ਼ਾਂ ਬਣਾਈ ਜਾਂਦੇ ਜੀ ਕਰਵੇ ਵੀ ਬਣਾਏ ਜਾਂਦੇ ਆ ਜਿਹੜਾ ਵੀ ਔਡਰ ਆ ਜਾਂਦਾ ਫਿਰ ਉਹੀ ਬਣਾ ਲੈਂਦੇ ਥੋੜ੍ਹਾ ਥੋੜ੍ਹਾ ਜੀ ਹੁਣ ਕਰੋਨਾ ਮਹਾਮਾਰੀ ਦਾ ਜਿਹੜਾ ਇੱਕ ਦੌਰ ਆਇਆ ਸੀਗਾ ਇਹਦੇ ਵਿੱਚ ਸਾਰਾ ਕੁਛ ਬੰਦ ਹੋਇਆ ਤੁਹਾਡਾ ਕੰਮ ਕਿਵੇਂ ਪ੍ਰਭਾਵਿਤ ਹੋਇਆ ਸਾਡਾ ਮੈਡਮ
ਬਹੁਤ ਬੁਰਾ ਹਾਲ ਹੋਇਆ ਜੀ। ਕਰੋਨਾ 'ਚ ਸਾਡੀ ਮਿੱਟੀ ਬੰਦ ਹੋ ਗਈ, ਸਾਨੂੰ ਇਹ ਸੋਚ ਲਓ ਪਰਮਾਤਮਾ ਦੇ ਸਾਰੇ ਸਾਡੀ ਰੋਟੀ ਚੱਲੀ ਜੀ। ਸਾਡੇ ਕੋਲ ਨਾ ਤਾਂ ਕੋਈ ਬੰਦਾ ਕੁਛ ਦੇਣ ਆਇਆ ਸਾਨੂੰ ਅੱਜ ਤੱਕ, ਨਾ ਅਸੀਂ ਵੀ ਗਏ ਜੀ ਕਿਸੇ ਕੋਲ ਪਰਮਾਤਮਾ, ਜਿਹੜਾ ਵੀ ਜਿੰਨੀ ਕੁ ਮਿੱਟੀ ਸੀ ਉਹਦੇ ਨਾਲ ਅਸੀਂ ਗੁਜ਼ਾਰਾ ਕਰਦੇ ਰਹੇ, ਬਣਾਉਂਦੇ ਰਹੇ, ਅਤੇ ਛੋਟਾ ਮੋਟਾ ਮੰਦਰ 'ਚ ਦੀਵੇ ਦੂਵੇ ਦਾ ਕੰਮ ਚੱਲਦਾ ਹੀ ਹੈ ਘੁਮਾਰ ਦਾ ਵਿਚਾਰੇ ਦਾ। ਜਿਵੇਂ ਅਸੀਂ ਤੁਹਾਨੂੰ ਦਿਖਾਇਆ ਕਿ ਸਾਡਾ ਜਿਹੜਾ ਪੰਜਾਬੀ ਸੱਭਿਆਚਾਰ ਹੈ ਅਲੋਪ ਹੁੰਦਾ ਜਾ ਰਿਹਾ, ਪਰ ਇਸ ਵਿਚਾਲੇ ਕੁਝ ਅਜਿਹੇ ਕਲਾਕਾਰ ਨੇ ਜੋ ਇਹਨਾਂ ਨੂੰ ਅੱਗੇ ਲੈ ਕੇ ਆ ਰਹੇ ਨੇ, ਪਰ ਉਹਨਾਂ ਦੇ ਵਿਚਾਲੇ ਇਹ ਹੈ ਕਿ ਉਹਨਾਂ ਨੇ ਆਪਣਾ ਦਰਦ ਬਿਆਨ ਕੀਤਾ। ਉਹ ਸਰਕਾਰਾਂ ਦੀ ਅਣਗਹਿਲੀ ਵੀ ਹੈ ਕਿ ਅਜਿਹੀਆਂ ਚੀਜ਼ਾਂ ਅਲੋਪ ਹੁੰਦੀਆਂ ਜਾ ਰਹੀਆਂ ਨੇ ਸਰਕਾਰਾਂ ਕਰਕੇ, ਦੂਜਾ ਸਾਡੇ ਕਰਕੇ। ਜੇ ਅਸੀਂ ਇਹਨਾਂ ਚੀਜ਼ਾਂ ਨੂੰ ਨਹੀਂ ਖਰੀਦਾਂਗੇ ਜਾਂ ਇਹਨਾਂ ਨੂੰ ਨਹੀਂ ਬਚਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਇਹ ਦਿਨੋ ਦਿਨ ਅਲੋਪ ਇਸੇ ਤਰ੍ਹਾਂ ਹੁੰਦੀਆਂ ਜਾਣਗੀਆਂ। ਜਿਵੇਂ ਉਸ ਬਜ਼ੁਰਗ ਜਿੱਦਾਂ ਉਹਨਾਂ ਨੇ ਗੱਲ ਕਹੀ ਕਿ ਬੱਚਿਆਂ ਵਿੱਚ ਉਹ ਅੱਗੇ ਇਹ ਚੀਜ਼ਾਂ ਨੂੰ ਨਹੀਂ ਫੋਰਵਰਡ ਕਰਨਗੇ, ਅੱਗੇ ਬੱਚਿਆਂ ਨੂੰ ਇਹ ਕੰਮ ਦੇ ਵਿੱਚ ਨਹੀਂ ਪਾਉਣਗੇ, ਕਿਤੇ ਨਾ ਕਿਤੇ ਇਹਦੇ ਨਾਲ ਇਹ ਕੰਮ ਅਲੋਪ ਹੋ ਜਾਏਗਾ। ਜੇ ਕਿਤੇ ਨਾ ਕਿਤੇ ਸਰਕਾਰਾਂ ਯਤਨ ਕਰਨ ਜਾਂ ਸਰਕਾਰਾਂ ਜੋ ਯਤਨ ਕਰ ਵੀ ਰਹੀਆਂ ਨੇ ਉਹ ਗਰਾਊਂਡ ਲੈਵਲ 'ਤੇ ਪਹੁੰਚਣ, ਅਤੇ ਨਾਲ ਦੀ ਨਾਲ ਸਾਡੇ ਵਰਗੇ ਜਿਹੜੇ ਆਮ ਲੋਕ ਨੇ ਉਹ ਇਸ ਚੀਜ਼ ਦੇ ਵਿੱਚ ਆਪਣਾ ਯੋਗਦਾਨ ਪਾਉਣ, ਤਾਂ ਸ਼ਾਇਦ ਇਹ ਕਿੱਤਾ ਫਿਰ ਵੀ ਬਚ ਸਕਦਾ। ਜੀ ਬਿਲਕੁਲ, ਤੁਸੀਂ ਸਹੀ ਕਹਿ ਰਹੇ ਹੋ ਕਿ ਜੇਕਰ ਅਸੀਂ ਸਾਡੇ ਵਰਗੇ ਬੱਚੇ ਜਾਂ ਫਿਰ ਇਹਨਾਂ ਦੇ ਬੱਚੇ ਹੀ ਅੱਗੇ ਨਹੀਂ ਆਉਣਗੇ ਤਾਂ ਇਹ ਚੀਜ਼ਾਂ 'ਤੇ ਸਾਡਾ ਸੱਭਿਆਚਾਰ, ਸਾਡੀ ਸੰਸਕ੍ਰਿਤੀ ਦਿਨੋ ਦਿਨ ਅਲੋਪ ਹੋ ਜਾਏਗੀ। ਸੋ ਬਿਲਕੁਲ, ਜਿਸ ਤਰ੍ਹਾਂ ਹੁਣ ਤਿਉਹਾਰਾਂ ਦਾ ਸੀਜ਼ਨ ਵੀ ਆ ਰਿਹਾ, ਕਿਤੇ ਨਾ ਕਿਤੇ ਅਸੀਂ ਤਿਉਹਾਰਾਂ 'ਤੇ ਆਪਣੇ ਘਰਾਂ ਨੂੰ ਰੋਸ਼ਨ ਕਰਦੇ ਹਾਂ। ਜੋ ਇਹਨਾਂ ਘਰਾਂ ਨੂੰ ਰੋਸ਼ਨ ਕਰਨ ਦੇ ਲਈ ਸਾਡੇ ਦੀਵੇ ਬਣਾਉਂਦੇ ਨੇ, ਮੰਦਰ ਬਣਾਉਂਦੇ ਨੇ, ਜੇ ਕਿਤੇ ਨਾ ਕਿਤੇ ਉਹਨਾਂ ਦੇ ਘਰਾਂ ਨੂੰ ਵੀ ਅਸੀਂ ਰੋਸ਼ਨ ਕਰਨ 'ਚ ਇੱਕ ਯੋਗਦਾਨ ਪਾ ਸਕਦੇ ਹਾਂ, ਤਾਂ ਇਸ ਤੋਂ ਵੱਡੀ ਗੱਲ ਹੋਰ ਕੁਝ ਨਹੀਂ ਹੋ ਸਕਦੀ। ਸੋ ਇਹ ਸੀ ਸਾਡੀ ਅੱਜ ਦੀ ਪੇਸ਼ਕਸ਼, ਇਸੇ ਤਰ੍ਹਾਂ ਦੇ ਹੋਰ ਐਪੀਸੋਡਸ ਲੈ ਕੇ ਤੁਹਾਡੇ ਸਾਹਮਣੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਾਡੇ ਇਸ ਵੀਡੀਓ ਨੂੰ ਜੇ ਤੁਹਾਨੂੰ ਪਸੰਦ ਆਈ ਹੈ ਲਾਈਕ ਕਰੋ, ਕਮੈਂਟ ਕਰੋ ਅਤੇ ਚੈਨਲ ਲਾਈਫ ਅਪਡੇਟ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।